ਸਤਿੰਦਰ ਸਰਤਾਜ ਇੱਕ ਗੱਲ ਕਹਿੰਦੇ ਹੁੰਦੇ ਆ, ਉਹ ਕਹਿੰਦੇ ਜਦੋਂ ਕੋਈ ਬੰਦਾ ਤੁਹਾਨੂੰ ਗਲਤ ਲੱਗ ਰਿਹਾ ਨਾ, ਇੱਕ ਵਾਰੀ ਇਹ ਸੋਚੋ ਵੀ ਉਹਦੇ ਪੱਖ ਤੋਂ ਸੋਚੋ ਜਾ ਕੇ, ਉਹ ਤੁਹਾਨੂੰ ਆਟੋਮੈਟਿਕਲੀ ਬੰਦਾ ਸਹੀ ਲੱਗਣ ਲੱਗ ਜਾਊਗਾ। ਹਾਂ, ਇਹ ਬਹੁਤ ਸਹੀ ਗੱਲ ਹੈ, ਬਹੁਤ ਸਹੀ ਗੱਲ ਹੈ। ਅਸਲ 'ਚ ਇਹ ਗਲਤ ਬੜੀ ਚੰਗੀ ਗੱਲ ਸੁਣੀ ਸੀ ਮੈਂ ਕਿਤੇ ਕਿ ਨਾ, ਨਸੀਰ ਸਰ ਕਹਿੰਦੇ ਸੀ, ਕਹਿੰਦੇ ਨਸੀਰੁਦੀਨ ਸ਼ਾਹ ਕਹਿੰਦੇ ਗਲਤ ਕੁਛ ਹੁੰਦਾ ਹੀ ਨਹੀਂ ਤੇ ਸੱਚ ਵੀ ਕੁਛ ਹੁੰਦਾ ਨਹੀਂ ਨਾ ਝੂਠ ਕੁਛ ਹੁੰਦਾ, ਹਰ ਇੱਕ ਦਾ ਆਪਣਾ ਸੱਚ ਹੁੰਦਾ, ਹਰ ਇੱਕ ਦਾ ਆਪਣਾ ਨਜ਼ਰੀਆ ਹਰ ਇੱਕ ਦਾ। ਬਿਲਕੁਲ, ਅਸੀਂ ਹੁਣ ਕਿਸੇ ਨੂੰ ਗਲਤ ਕਹੀਏ ਯਾਰ, ਉਹ ਉਹਦਾ ਆਪਣਾ ਰੀਜ਼ਨ ਸੀ ਉਹ ਚੀਜ਼ ਕਰਨ ਦਾ, ਜਾਂ ਫਿਰ ਉੱਥੇ ਜੋ ਵੀ ਉਹਦਾ ਜੋ ਕੁਛ ਵੀ ਹੈ, ਅਸੀਂ ਕਿਸੇ ਨੂੰ ਟੋਕ ਨਹੀਂ ਸਕਦੇ। ਪਰ ਹਾਂ, ਇੰਨਾ ਮੈਂ ਜ਼ਰੂਰ ਕਹਿੰਦਾ ਕਿ ਜਦੋਂ ਤੁਹਾਨੂੰ ਜੋ ਫੀਲ ਆਵੇ ਨਾ, ਉਹ ਬੋਲੋ ਜ਼ਰੂਰ, ਕਿਉਂਕਿ ਇਹ ਚੀਜ਼ ਵੀ ਗਲਤ ਹੈ ਕਿ ਜਦੋਂ ਉਹ ਵੀ ਮੈਂ ਗੱਲ ਸਮਝੀ ਹੈ ਜ਼ਿੰਦਗੀ ਦੇ ਫਲਸਫੇ 'ਚੋਂ ਕਿ ਯਾਰ ਜੇ ਅਸੀਂ ਚੁੱਪ ਵੀ ਰਹਿੰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਗਲਤ ਦਾ ਸਾਥ ਦੇਣਾ ਹੈ। ਜੇ ਤੁਹਾਨੂੰ ਕੁਛ ਵੀ ਲੱਗੇ ਕਿ ਮੈਨੂੰ ਇੱਥੇ ਬੋਲਣਾ ਚਾਹੀਦਾ ਕਿ ਇਹ ਚੀਜ਼ ਗਲਤ ਸਹੀ ਨਹੀਂ, ਪਰ ਮੇਰਾ ਨਜ਼ਰੀਆ ਇੱਥੇ ਇਹ ਹੈ, ਆਪਣਾ ਨਜ਼ਰੀਆ ਰੱਖਣਾ, ਆਪਣੀ ਗੱਲ ਰੱਖਣਾ ਜਾਇਜ਼ ਹੈ ਅਤੇ ਉਹ ਹਮੇਸ਼ਾ ਰੱਖਣੀ ਹੀ ਚਾਹੀਦੀ ਹੈ, ਇੱਕ ਸਮਝਦਾਰ ਨਾਗਰਿਕ ਹੋਣ ਦੇ ਨਾਤੇ ਅਤੇ ਇੱਕ ਚੰਗਾ ਮਨੁੱਖ ਹੋਣ ਦੇ ਨਾਤੇ ਇਹ ਸਾਡਾ ਫਰਜ਼ ਬਣਦਾ ਹੈ। ਅਤੇ ਭਾਅ ਜੀ, ਜਦੋਂ ਹੁਣ ਸ਼ੂਟ ਕਰਨ ਗਏ ਸੈਕਿੰਡ ਸੀਜ਼ਨ, ਹੈ ਨਾ, ਪਹਿਲੇ ਨੂੰ ਇੰਨਾ ਪਿਆਰ ਮਿਲਿਆ, ਦੋ ਚੀਜ਼ਾਂ ਹੋਣੀਆਂ ਸੀ, ਜਦੋਂ ਚਾਅ ਬਹੁਤ ਅਤੇ ਜਾਂ ਡਰ ਵੀ ਬਹੁਤ ਹੋਊਗਾ, ਅਤੇ ਝਿਜਕ ਇਮੋਸ਼ਨਲ ਪਹਿਲਾਂ ਹੋ ਜਾਂਦਾ ਹੈ। ਮੈਨੂੰ ਇਹ ਪਤਾ ਸੀ ਯਾਰ ਕਿ ਹੁਣ ਨਾ ਜਦੋਂ ਮਿਲ ਰਹੇ ਹਾਂ ਅਸੀਂ ਤੇ ਯਾਰ ਹੁਣ ਕਾਫੀ ਦਿਨਾਂ ਬਾਅਦ ਮਿਲ ਰਹੇ ਹਾਂ ਤੇ ਸ਼ਾਇਦ ਪਤਾ ਨਹੀਂ ਦੁਬਾਰੇ ਮਿਲਣਾ ਹੋਵੇ ਨਾ ਹੋਵੇ। ਮੈਂ ਨਾ ਬੜਾ ਨਾ ਜਦੋਂ ਵੀ ਕਿਸੇ ਨਾਲ ਵੀ ਕੋਈ ਸੀਨ ਕੀਤਾ ਤਾਂ ਮੈਨੂੰ ਇੱਦਾਂ ਰਹਿੰਦਾ ਸੀ ਯਾਰ ਕਿ ਯਾਰ ਯਾਰ ਬਾਈ ਇੰਨੇ ਦਿਨ ਪੁਰਾਣੀ ਪੁਰਾਣੀਆਂ ਯਾਦਾਂ ਸਾਰੀਆਂ ਆ ਜਾਂਦੀਆਂ ਸੀ ਬਾਈ ਨੂੰ, ਮੈਂ ਦੇਖ ਕੇ ਬਾਈ ਨੂੰ ਕਹਿ ਨਹੀਂ ਪਾਉਂਦਾ ਸੀ ਕਦੇ ਵੀ, ਪਰ ਮੈਨੂੰ ਕਹਿ ਰਹੀ ਜਾਂਦਾ ਸੀ ਯਾਰ ਬਾਈ ਯਾਰ ਇਹ ਯਾਰ ਕਿਉਂ ਖਤਮ ਹੋ, ਮਤਲਬ ਸਾਨੂੰ ਕਰਦੇ ਹੀ ਰਹਿਣਾ ਹੈ, ਕਰਦੇ ਹੀ ਰਹਿਣਾ ਹੈ, ਮਤਲਬ ਇਹ ਸਾਨੂੰ ਸ਼ੂਟ ਤੋਂ ਦੂਰ ਨਾ ਕਰੋ, ਸਾਨੂੰ ਯਾਰ ਚਲੇ ਬਾਹਰ ਦੀ ਟੀਮ ਨੂੰ ਰੋਜ਼ ਸ਼ੂਟ ਕਰਾਈ ਜਾਓ। ਇਹ ਚੀਜ਼ਾਂ ਸੀਗੀਆਂ ਮਨ 'ਚ, ਡਰ ਨਹੀਂ ਸੀ ਇਸ ਵਾਰ, ਪਹਿਲੀ ਵਾਰ 'ਚ ਬਹੁਤ ਡਰ ਸੀ ਮੇਰੇ ਅੰਦਰ, ਬਹੁਤ ਜ਼ਿਆਦਾ ਡਰ ਸੀ, ਕਿਉਂਕਿ ਇੱਕ ਤਾਂ ਮੈਂ ਪਹਿਲੀ ਵਾਰ ਕੋਈ ਚੀਜ਼ ਕਰ ਰਿਹਾ ਸੀ ਵੱਡੀ, ਹੈ ਨਾ, ਮਤਲਬ ਪੰਜਾਬੀ ਇੰਡਸਟਰੀ 'ਚ, ਪੰਜਾਬੀ 'ਚ ਮੇਰੀ ਹੱਥ ਮੇਰਾ ਟੈਟ ਸੀਗਾ ਸ਼ੁਰੂ ਤੋਂ, ਕਿਉਂਕਿ ਇਹ ਨਹੀਂ ਮੈਂ ਪੰਜਾਬ ਦਾ ਨਹੀਂ, ਮੈਂ ਕੋਈ ਇੱਦਾਂ ਦੀ ਗੱਲ ਨਹੀਂ ਕਹਿ ਰਿਹਾ, ਪੁਆਧੀ ਮੇਰੀ ਫਸਟ ਲੈਂਗੁਏਜ ਹੋ ਗਈ ਸੀ, ਮਾਂ ਬੋਲੀ ਹੁੰਦੀ ਹੈ ਬੰਦੇ ਦੀ, ਅਤੇ ਸਾਡੀ ਸੈਕਿੰਡ ਜਿਹੜੀ ਬਣ ਗਈ ਸੀ ਉਹ ਇਹ ਬਣ ਗਈ ਸੀ ਕਿ ਮੇਰਾ ਕਲਚਰ ਜਿਹੜਾ ਆਸ ਪਾਸ ਦਾ ਹੈ ਨਾ, ਉਹ ਪ੍ਰਵਾਸੀ ਲੋਕ ਬਹੁਤ ਰਹਿੰਦੇ ਨੇ ਸਾਡੇ ਉੱਥੇ, ਹਿਮਾਚਲ, ਯੂਪੀ, ਰਾਜਸਥਾਨ, ਬਿਹਾਰ, ਹਰਿਆਣਾ, ਅਤੇ ਮੇਰੀ ਸੈਕਿੰਡ ਲੈਂਗੁਏਜ ਜਿਹੜੀ ਬਣੀ ਉਹ ਹਿੰਦੀ ਬਣ ਗਈ, ਹਿੰਦੀ ਬਣ ਗਈ, ਅਤੇ ਫਿਰ ਥਰਡ ਪੰਜਾਬੀ, ਅਤੇ ਫਿਰ ਪੰਜਾਬੀ ਮੈਂ ਬਹੁਤ ਮੈਂ ਪੜ੍ਹਿਆ ਬਹੁਤ ਪੰਜਾਬੀ ਨੂੰ, ਪਰ ਮੈਂ ਕਦੇ ਬੋਲਦਾ ਨਹੀਂ ਸੀ, ਕਮਿਊਨੀਕੇਸ਼ਨ ਕੋਈ ਆਸ ਪਾਸ ਹੋਵੇ ਤਾਂ ਹੀ ਗੱਲ ਕਰਾਂਗਾ ਨਾ, ਮੈਂ ਹੁਣ ਕਿਸੇ ਹਿੰਦੀ ਵਾਲੇ ਬੰਦੇ ਨਾਲ ਜਾ ਕੇ ਯੂਪੀ ਦੇ ਬੰਦੇ ਨਾਲ ਪੰਜਾਬੀ 'ਚ ਗੱਲ ਕਰਾਂ ਚੰਗਾ ਲੱਗਦਾ ਨਹੀਂ, ਘਰੇ ਮਾਹੌਲ ਪੁਆਧੀ ਸੀਗਾ, ਅਤੇ ਜੇ ਮੈਂ ਪੰਜਾਬੀ ਕਰ ਰਿਹਾ ਸੀ ਤਾਂ ਮੇਰੇ ਅੰਦਰ ਬੜਾ ਸੀ ਯਾਰ ਮੈਂ ਪੰਜਾਬੀ ਸਹੀ ਬੋਲਾਂ, ਠੀਕ ਬੋਲਾਂ, ਬਾਈ ਨੇ ਵੀ ਕਿਹਾ ਸੀ ਕੰਮ ਕਰੀ, ਮੈਂ ਕੰਮ ਕੀਤਾ ਉਹਦੇ 'ਤੇ, ਡਰ ਬੜਾ ਸੀ, ਉੱਪਰੋਂ ਸਭ ਮੇਰੇ ਆਸ ਪਾਸ ਦੇ ਆਰਟਿਸਟ ਸੀਗੇ ਜਿੰਨੇ ਵੀ ਸੀ, ਆਪਾਂ ਸਭ ਨੇ ਕੰਮ ਕੀਤਾ, ਸਭ ਸੀਨੀਅਰ ਸੀ ਮੇਰੇ ਤੋਂ ਕਿਤੇ ਨਾ ਕਿਤੇ, ਹੁੰਦੇ ਰਹਿੰਦਾ ਸੀ ਯਾਰ ਵੀ ਮੈਂ ਕਿੱਦਾਂ ਦਾ ਐਕਟਰ ਹਾਂ, ਹਮੇਸ਼ਾ ਡਾਊਟ ਐਕਟਰ ਨੂੰ ਇਹ ਰਹਿੰਦਾ ਯਾਰ ਮੈਂ ਕਿੱਦਾਂ ਦਾ ਕੰਮ ਕਰਾਂਗਾ, ਸਹੀ ਕਰ ਜਾ, ਤਾਂ ਡਰ ਬਹੁਤ ਸੀਗਾ। ਪਰ ਜਦੋਂ ਲੋਕਾਂ ਨੇ ਪਿਆਰ ਦਿੱਤਾ ਅਤੇ ਆਸ ਪਾਸ ਵਾਲੇ ਸਭ ਨੇ ਸਪੋਰਟ ਕੀਤਾ, ਸਪੈਸ਼ਲੀ ਡਾਇਰੈਕਟਰ ਸਰ ਨੇ ਸਪੋਰਟ ਕੀਤੀ ਰੱਬੀ ਬਾਈ ਨੇ, ਤਾਂ ਫਿਰ ਠੀਕ ਹੋ ਗਿਆ। ਦੂਸਰੀ ਵਾਰੀ ਡਰ ਨਹੀਂ ਸੀਗਾ, ਇੱਕ ਇੱਕ ਖਾਲੀਪਨ ਰਹਿੰਦਾ ਸੀ ਯਾਰ, ਇੱਕ ਯਾਰ ਇਹ ਖਤਮ ਨਾ ਹੋ ਜਾਵੇ ਬਾਈ, ਚੱਲਦਾ ਰਹੇ ਸ਼ੂਟ।